ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਨਿਊਜ਼ ਬੁਲਟਨ ਵੇਖ ਰਹੇ ਹੋ ਤੁਸੀਂ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। ਕੈਨੇਡਾ ਦਾ ਵਪਾਰ ਘਾਟਾ ਘਟ ਕੇ $5.9 ਬਿਲੀਅਨ ਦਰਜ। ਵਪਾਰ ਯੁੱਧ ਦਾ ਪ੍ਰਭਾਵ ਬਰਕਰਾਰ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਵੇਂ ਇਮੀਗ੍ਰੈਂਟਸ ਲਈ ਮੁਹਾਰਤ ਵਾਲੇ ਕਿੱਤੇ 'ਚ ਲਾਇਸੈਂਸ ਲੈਣਾ ਹੋਇਆ ਸੌਖਾ। ਬਹੁਤ ਖੇਤਰਾਂ ਦੇ ਵਿੱਚ ਕੈਨੇਡੀਅਨ ਤਜਰਬੇ ਦੀ ਸ਼ਰਤ ਖਤਮ। ਕੈਨੇਡੀਅਨ ਹਵਾਈ ਅੱਡਿਆਂ ਤੇ ਬੰਬ ਦੀ ਮਿਲੀ ਸੀ ਧਮਕੀ ਤੋਂ ਬਾਅਦ ਆਵਾਜਾਈ ਹੋਈ ਆਮ ਵਾਂਗੂ। ओंटारियो जूनियर माइनिंग कंपनियां नूं समर्थन। ओंटारियो ने $10 मिलियन ਦਾ ਨਿਵੇਸ਼ ਦਾ ਕੀਤਾ ਐਲਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦਾ ਵਪਾਰ ਘਾਟਾ ਘਟ ਕੇ $5.9 ਬਿਲੀਅਨ ਦਰਜ ਕੀਤਾ ਗਿਆ ਹੈ, ਪਰ ਵਪਾਰ ਯੁੱਧ ਦਾ ਪ੍ਰਭਾਵ ਜਿਉਂ ਦਾ ਤਿਉਂ ਹੀ ਬਰਕਰਾਰ ਮੰਨਿਆ ਜਾ ਰਿਹਾ ਹੈ। ਅਪ੍ਰੈਲ ਦੇ ਦੌਰਾਨ ਵਪਾਰ ਘਾਟੇ ਦੇ ਵਿੱਚ ਵੱਡਾ ਉਛਾਲ ਆਇਆ ਸੀ। ਦਰਅਸਲ ਅਮਰੀਕਾ ਦੇ ਨਾਲ ਕੈਨੇਡਾ ਦਾ ਟੈਰਿਫ ਯੁੱਧ ਚੱਲ ਰਿਹਾ ਹੈ, ਜਿਸ ਤੋਂ ਬਾਅਦ ਇਹ ਘਾਟਾ ਦਰਜ ਕੀਤਾ ਗਿਆ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਅਨੁਸਾਰ ਅਪ੍ਰੈਲ 'ਚ ਰਿਕਾਰਡ ਉਚਾਈ ਤੇ ਪਹੁੰਚਣ ਤੋਂ ਬਾਅਦ ਮਈ 'ਚ ਕੈਨੇਡਾ ਦਾ ਮਾਲ ਵਪਾਰ ਘਾਟਾ ਘਟ ਕੇ $5.9 ਬਿਲੀਅਨ ਦਰਜ ਹੋਇਆ ਹੈ। ਦੇਸ਼ ਦੇ ਨਿਰਯਾਤ ਵਿੱਚ 1.1% ਦਾ ਵਾਧਾ ਹੋਇਆ ਹੈ। ਇੱਕ ਮਹੀਨੇ ਪਹਿਲਾਂ ਨਿਰਯਾਤ ਵਿੱਚ 11% ਦੀ ਭਾਰੀ ਗਿਰਾਵਟ ਦਰਜ ਹੋਈ ਸੀ। ਇਹ 4 ਮਹੀਨਿਆਂ 'ਚ ਨਿਰਯਾਤ 'ਚ ਪਹਿਲਾ ਵਾਧਾ ਵੀ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਪਾਰ ਯੁੱਧ ਨੇ ਦੇਸ਼ਾਂ ਵਿਚਾਲੇ ਕਾਰੋਬਾਰ ਨੂੰ ਪ੍ਰਭਾਵਿਤ ਕਰਨਾ ਜਾਰੀ ਰੱਖਿਆ ਹੈ। ਮਈ 'ਚ ਅਮਰੀਕਾ ਨੂੰ ਨਿਰਯਾਤ ਵਿੱਚ 0.9% ਦੀ ਗਿਰਾਵਟ ਦਰਜ ਹੋਈ। ਕੈਨੇਡਾ ਦੇ ਕੁੱਲ ਨਿਰਯਾਤ ਵਿੱਚ ਅਮਰੀਕਾ ਨੂੰ ਹੋਣ ਵਾਲੇ ਨਿਰਯਾਤ ਦਾ ਹਿੱਸਾ 68.3% ਰਿਹਾ ਹੈ, ਜੋ ਕਿ ਇਨ੍ਹਾਂ ਪ੍ਰਮੁੱਖ ਵਪਾਰਕ ਭਾਈਵਾਲਾਂ ਵਿਚਾਲੇ ਸਭ ਤੋਂ ਹੇਠਲਾ ਪੱਧਰ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੁੱਲ ਮਿਲਾ ਕੇ ਆਯਾਤ ਲਗਾਤਾਰ ਤੀਜੇ ਮਹੀਨੇ ਘਟ ਰਹੇ ਅਤੇ ਆਯਾਤ ਵਿੱਚ 1.6% ਦੀ ਗਿਰਾਵਟ ਆਈ। ਕੈਨੇਡਾ ਦੁਆਰਾ ਆਯਾਤ ਕੀਤੇ ਗਏ ਅਮਰੀਕਾ ਨਿਰਮਿਤ ਉਤਪਾਦਾਂ ਦੀ ਮਾਤਰਾ ਵਿੱਚ ਵੀ 1.2% ਦੀ ਗਿਰਾਵਟ ਆਈ। ਜਿੱਥੇ ਅਮਰੀਕਾ ਨੂੰ ਨਿਰਯਾਤ ਘੱਟ ਦਰਜ ਹੋਇਆ ਹੈ, ਉੱਥੇ ਹੀ ਕੈਨੇਡਾ ਦਾ ਹੋਰ ਦੇਸ਼ਾਂ ਨਾਲ ਵਪਾਰ ਵਧਿਆ ਹੈ। ਕੈਨੇਡਾ ਨੇ ਯੂਕੇ ਸਣੇ ਹੋਰ ਦੇਸ਼ਾਂ ਨੂੰ 30.1% ਵੱਧ ਕੱਚਾ ਸੋਨਾ, ਚਾਂਦੀ ਤੇ ਪਲੈਟੀਨਮ ਸਮੂਹ ਵਰਗੀਆਂ ਧਾਤਾਂ ਨਿਰਯਾਤ ਕੀਤੀਆਂ ਤੇ ਜਾਪਾਨ ਨੂੰ 13.3% ਵੱਧ ਮੀਟ ਉਤਪਾਦ ਭੇਜੇ। ਖਣਿਜ ਉਤਪਾਦਾਂ ਦੇ ਨਿਰਯਾਤ ਵਿੱਚ ਸਮੁੱਚੇ ਤੌਰ ਤੇ ਤੇਜ਼ੀ ਨਾਲ ਵਾਧੇ ਨੇ ਨਿਰਯਾਤ ਦੀ ਕੁੱਲ ਗਿਣਤੀ ਨੂੰ ਵਧਾਉਣ 'ਚ ਮਦਦ ਕੀਤੀ। ਦੂਜੇ ਪਾਸੇ ਮੋਟਰ ਵਾਹਨਾਂ ਤੇ ਪੁਰਜ਼ਿਆਂ ਦੇ ਆਯਾਤ ਵਿੱਚ ਪਿਛਲੇ ਮਹੀਨੇ ਵੱਡੀ ਗਿਰਾਵਟ ਆਈ ਤੇ ਇਸ ਵਿੱਚ ਵੀ ਮਈ ਦੇ ਵਿੱਚ 5.3% ਦੀ ਗਿਰਾਵਟ ਜਾਰੀ ਰਹੀ। ਅਪ੍ਰੈਲ 'ਚ ਕੈਨੇਡਾ ਦਾ ਮਾਲ ਵਪਾਰ ਘਾਟਾ $7 ਬਿਲੀਅਨ ਤੋਂ ਵੱਧ ਹੋ ਗਿਆ, ਜਦਕਿ ਮਾਰਚ ਵਿੱਚ ਇਹ $2.3 ਬਿਲੀਅਨ ਸੀ। BMO ਦੀ ਇੱਕ ਸੀਨੀਅਰ ਅਰਥ ਸ਼ਾਸਤਰੀ ਸ਼ੈਲੀ ਕੌਸ਼ਿਕ ਅਨੁਸਾਰ ਵਪਾਰ ਘਾਟਾ ਹਜੇ ਵੀ ਕਾਫੀ ਹੈ ਤੇ ਇਸ ਦਾ ਅਰਥਚਾਰੇ ਤੇ ਪ੍ਰਭਾਵ ਜਾਰੀ ਰਹੇਗਾ। ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਵਪਾਰ ਆંકੜਿਆਂ 'ਚ ਥੋੜਾ ਸੁਧਾਰ ਹੋਇਆ ਹੈ, ਪਰ ਇਹ ਘਾਟਾ ਕੈਨੇਡੀਅਨ ਆਯਾਤਕਾਂ ਅਤੇ ਨਿਰਯਾਤਕਾਂ ਨੂੰ ਦਰਪੇਸ਼ ਅਨਿਸ਼ਚਿਤਤਾ ਨੂੰ ਉਜਾਗਰ ਕਰਦਾ ਹੈ। ਰਾਸ਼ਟਰਪਤੀ ਟਰੰਪ ਅਤੇ ਪ੍ਰਧਾਨ ਮੰਤਰੀ ਕਾਰਨੀ ਆਉਣ ਵਾਲੇ ਹਫ਼ਤਿਆਂ 'ਚ ਇੱਕ ਸਮਝੌਤੇ ਤੇ ਪਹੁੰਚਣ ਦਾ ਟੀਚਾ ਰੱਖ ਰਹੇ ਨੇ, ਪਰ ਇਸ ਦੌਰਾਨ ਚੁਣੌਤੀਪੂਰਨ ਵਪਾਰਕ ਵਾਤਾਵਰਣ ਦੇ ਆਰਥਿਕ ਗਤੀਵਿਧੀਆਂ ਤੇ ਭਾਰ ਪਾਉਂਦੇ ਰਹਿਣ ਦੀ ਸੰਭਾਵਨਾ ਹੈ। ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਵੇਂ ਇਮੀਗ੍ਰੈਂਟਸ ਲਈ ਆਪਣੇ ਮੁਹਾਰਤ ਵਾਲੇ ਕਿੱਤੇ 'ਚ ਲਾਇਸੈਂਸ ਲੈਣਾ ਹੁਣ ਸੌਖਾ ਹੋ ਗਿਆ ਹੈ। ਇਸ ਬਾਰੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਮਾਹਰ ਸੁਨੀਤਾ ਧੀਰ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਹੈ ਕਿ ਬਹੁਤੇ ਖੇਤਰਾਂ ਦੇ ਵਿੱਚ ਕੈਨੇਡੀਅਨ ਤਜਰਬੇ ਦੀ ਸ਼ਰਤ ਖਤਮ ਹੋ ਗਈ ਹੈ। ਇਸ ਬਾਬਤ ਇੱਕ ਡਿਟੇਲ ਰਿਪੋਰਟ ਹਾਜ਼ਰ ਹੈ। ਬ੍ਰਿਟਿਸ਼ ਕੋਲੰਬੀਆ 'ਚ ਨਵੇਂ ਆਏ ਹੋਏ ਇਮੀਗ੍ਰੈਂਟਸ ਨੂੰ ਹੁਣ ਤੱਕ ਆਪਣੇ ਮੁਹਾਰਤ ਵਾਲੇ ਕਿੱਤੇ 'ਚ ਲਾਇਸੈਂਸ ਲੈਣਾ ਹੋਰ ਸੌਖਾ ਹੋ ਗਿਆ ਹੈ। ਦੱਸਣਯੋਗ ਹੈ ਕਿ ਕੈਨੇਡਾ 'ਚ ਬਹੁਤ ਸਾਰੇ ਕਿੱਤਿਆਂ 'ਚ ਕੰਮ ਕਰਨ ਲਈ ਲਾਇਸੈਂਸ ਦੀ ਲੋੜ ਪੈਂਦੀ ਹੈ। ਉਦਾਹਰਨ ਵਜੋਂ ਪਲੰਬਰ, ਇਲੈਕਟ੍ਰੀਸ਼ੀਅਨ, ਡੈਂਟਿਸਟ, ਵਕਾਲਤ, ਨਰਸਿੰਗ ਲਈ ਲਾਇਸੈਂਸ ਦੀ ਲੋੜ ਪੈਂਦੀ ਹੈ। ਲਾਇਸੈਂਸ ਲੈਣ ਦੀ ਪ੍ਰਕਿਰਿਆ ਬਹੁਤ ਪੇਚੀਦਾ ਹੈ ਤੇ ਲੰਮਾ ਸਮਾਂ ਲੱਗਦਾ ਹੈ। ਕੈਨੇਡਾ ਤੋਂ ਬਾਹਰ ਪੜ੍ਹਾਈ ਤੇ ਤਜਰਬਾ ਹਾਸਲ ਬਿਨੇਕਾਰਾਂ ਨੂੰ ਆਪਣੀ ਪੜ੍ਹਾਈ ਤੇ ਤਜਰਬੇ ਦੇ ਸਬੂਤ ਲਾਇਸੈਂਸ ਲੈਣ ਲਈ ਅਰਜ਼ੀ ਦੇ ਨਾਲ ਨੱਥੀ ਕਰਨੇ ਪੈਂਦੇ ਨੇ। ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ ਲਿਆਂਦੇ ਗਏ ਨਿਯਮਾਂ ਮੁਤਾਬਿਕ ਬਹੁਤ ਸਾਰੇ ਖੇਤਰਾਂ 'ਚ ਹੁਣ ਬਿਨੇਕਾਰਾਂ ਨੂੰ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ ਪਵੇਗੀ। ਇੰਟਰਨੈਸ਼ਨਲ ਕ੍ਰੈਡੈਂਸ਼ੀਅਲਸ ਲਈ ਪਾਰਲੀਮੈਂਟਰੀ ਸਕੱਤਰ ਸੁਨੀਤਾ ਧੀਰ ਨੇ ਕਿਹਾ ਕਿ ਸਰਕਾਰ ਦਾ ਇਹ ਕਦਮ ਨਵੇਂ ਆਏ ਹੋਏ ਇਮੀਗ੍ਰੈਂਟਸ ਨੂੰ ਆਪਣੀ ਮੁਹਾਰਤ ਵਾਲੇ ਸੈਕਟਰਸ 'ਚ ਜਲਦੀ ਰੁਜ਼ਗਾਰ ਪ੍ਰਾਪਤ ਕਰਨ 'ਚ ਮਦਦ ਕਰੇਗਾ। ਵੇਖਣ ਚਾਹੁੰਦਾ ਸੀ ਕਿ ਬਹੁਤ ਸਾਰੇ ਖੇਤਰਾਂ 'ਚ ਲਾਇਸੈਂਸ ਲੈਣ ਦੀ ਪ੍ਰਕਿਰਿਆ ਨੂੰ ਪੂਰਾ ਕਰਨ ਲਈ ਕੈਨੇਡਾ 'ਚ ਆ ਕੇ ਤਜਰਬਾ ਹਾਸਲ ਕਰਨਾ ਪੈਂਦਾ ਸੀ, ਪਰ ਤਜਰਬੇ ਲਈ ਨੌਕਰੀਦਾਤੇ ਲਾਇਸੈਂਸ ਦੀ ਉਮੀਦ ਕਰਦੇ ਸਨ। ਅਜਿਹੇ 'ਚ ਬਹੁਤ ਸਾਰੇ ਲੋਕ ਹੋਰ ਨੌਕਰੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ ਤੇ ਆਪਣੇ ਕਿੱਤੇ 'ਚ ਪਹੁੰਚਣ ਲਈ ਲੰਮਾ ਸਮਾਂ ਇੰਤਜ਼ਾਰ ਕਰਦੇ ਸਨ। ਪਾਰਲੀਮੈਂਟਰੀ ਸਕੱਤਰ ਸੁਨੀਤਾ ਧੀਰ ਨੇ ਵਧੇਰੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਐਨਡੀਪੀ ਵੱਲੋਂ ਲਿਆਂਦੇ ਐਕਟ ਨਾਲ ਹੁਣ ਆਰਕੀਟੈਕਚਰ ਅਤੇ ਨੋਟਰੀ ਦੇ ਖੇਤਰ ਨੂੰ ਛੱਡ ਕੇ ਹੋਰਨਾਂ 'ਚ ਕੈਨੇਡੀਅਨ ਤਜਰਬੇ ਦੀ ਲੋੜ ਨਹੀਂ ਰਹੀ। ਐਨਡੀਪੀ ਸਰਕਾਰ ਵੱਲੋਂ ਬਿਨੇਕਾਰਾਂ ਦੀ ਅਰਜ਼ੀ ਦਾ ਜਲਦ ਤੋਂ ਜਲਦ ਨਿਪਟਾਰਾ ਕਰਨ ਲਈ ਕਦਮ ਚੁੱਕੇ ਜਾ ਰਹੇ ਨੇ। ਸੁਨੀਤਾ ਧੀਰ ਨੇ ਕਿਹਾ ਕਿ ਵੇਖਣ ਚਾਹੁੰਦਾ ਸੀ ਕਿ ਲਾਇਸੈਂਸ ਦੇਣ ਵਾਲੀਆਂ ਸੰਸਥਾਵਾਂ ਅਰਜ਼ੀਆਂ ਦਾ ਨਿਪਟਾਰਾ ਕਰਨ 'ਚ ਬਹੁਤ ਦੇਰ ਲਗਾ ਦਿੰਦੀਆਂ ਨੇ
ਤੇ ਸਰਕਾਰ ਵੱਲੋਂ ਬਣਾਏ ਨਿਯਮਾਂ ਮੁਤਾਬਿਕ ਹੁਣ ਅਰਜ਼ੀ ਦਾ ਨਿਪਟਾਰਾ ਹੋਣ ਤੇ 14 ਦਿਨਾਂ ਦੇ ਅੰਦਰ ਬਿਨੇਕਾਰ ਨੂੰ ਦੱਸਣਾ ਪਵੇਗਾ। ਸੁਨੀਤਾ ਧੀਰ ਮੁਤਾਬਿਕ ਅਜਿਹੀਆਂ ਸੰਸਥਾਵਾਂ ਦਾ ਸਾਲਾਨਾ ਆਡਿਟ ਹੋਵੇਗਾ, ਜਿਸ ਨਾਲ ਉਹਨਾਂ ਉੱਤੇ ਨਜ਼ਰ ਰੱਖੇਗੀ। ਧੀਰ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਹੋਣ ਤੇ ਜੁਰਮਾਨਾ ਕਰਨ ਦੀ ਗੱਲ ਆਖੀ ਜਾ ਰਹੀ ਹੈ। ਪੰਜਾਬੀ ਮੂਲ ਦੀ ਸੁਨੀਤਾ ਧੀਰ ਲੰਘੇ ਸਾਲ ਹੋਈਆਂ ਚੋਣਾਂ ਦੌਰਾਨ ਵੈਨਕੂਵਰ ਲੰਗਾਰਾ ਰਾਈਡਿੰਗ ਤੋਂ ਪਹਿਲੀ ਵਾਰ ਚੋਣ ਲੜਕਰ MLA ਚੁਣੇ ਗਏ ਸਨ। ਡੇਵਿਡ ਈਬੀ ਸਰਕਾਰ ਵਿੱਚ ਸੁਨੀਤਾ ਧੀਰ ਨੂੰ ਇੰਟਰਨੈਸ਼ਨਲ ਕ੍ਰੈਡੈਂਸ਼ੀਅਲਸ ਲਈ ਪਾਰਲੀਮੈਂਟਰੀ ਸਕੱਤਰ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਧੀਰ ਨੇ ਕਿਹਾ ਹੈ ਕਿ ਉਹ ਵੀ ਕੈਨੇਡਾ 'ਚ ਇੱਕ ਇਮੀਗ੍ਰੈਂਟ ਨੇ ਤੇ ਅਜਿਹੇ ਇਮੀਗ੍ਰੈਂਟਸ ਨੂੰ ਆਉਣ ਵਾਲੀਆਂ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਪਾਰਲੀਮੈਂਟਰੀ ਸਕੱਤਰ ਸੁਨੀਤਾ ਧੀਰ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਕੈਨੇਡੀਅਨ ਤੇ ਵਿਦੇਸ਼ੀ ਪੜ੍ਹਾਈ ਹਾਸਲ ਬਿਨੇਕਾਰਾਂ ਲਈ ਫੀਸ ਦੀ ਸਮਾਨਤਾ ਵੀ ਲਾਗੂ ਕੀਤੀ ਗਈ ਹੈ। ਧੀਰ ਦਾ ਕਹਿਣਾ ਹੈ ਕਿ ਕੈਨੇਡਾ ਤੋਂ ਬਾਹਰ ਬੈਠੇ ਬਿਨੇਕਾਰ ਕੈਨੇਡਾ ਦੀ PR ਹਾਸਲ ਕਰਨ ਦੀ ਪ੍ਰਕਿਰਿਆ ਦੇ ਵਿੱਚ ਨੇ ਤੇ ਉਹ ਵੀ ਕੈਨੇਡਾ ਤੋਂ ਬਾਹਰ ਬੈਠੇ ਹੀ ਆਪਣੇ ਲਾਇਸੈਂਸ ਦੀ ਅਰਜ਼ੀ ਦੇ ਸਕਦੇ ਨੇ ਤਾਂ ਜੋ ਕੈਨੇਡਾ ਪਹੁੰਚਣ ਤੇ ਉਹ ਆਪਣੇ ਮੁਹਾਰਤ ਵਾਲੇ ਕਿੱਤੇ ਵਿੱਚ ਕੰਮ ਕਰ ਸਕਣ। ਕੈਨੇਡਾ 'ਚ ਨਵੇਂ ਆਏ ਹੋਏ ਇਮੀਗ੍ਰੈਂਟਸ ਵੱਲੋਂ ਸਰਕਾਰ ਦੇ ਇਸ ਕਦਮ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸੜੀ ਸ਼ਹਿਰ ਦੇ ਰਹਿਣ ਵਾਲੇ ਜਸਕਰਨ ਸਿੰਘ ਦਾ ਕਹਿਣਾ ਹੈ ਕਿ ਉਹ ਕੈਨੇਡਾ 'ਚ ਆ ਕੇ ਆਪਣੀ ਪਲੰਬਿੰਗ ਦੇ ਕਿੱਤੇ 'ਚ ਜ਼ਿੰਦਗੀ ਨੂੰ ਅੱਗੇ ਲਿਜਾਣਾ ਲੋਚਦੇ ਨੇ। ਜਸਕਰਨ ਸਿੰਘ ਦਾ ਕਹਿਣਾ ਹੈ ਕਿ ਕੈਨੇਡਾ 'ਚ ਆ ਕੇ ਨੌਕਰੀ ਲੱਭਣਾ ਬਹੁਤ ਚੈਲੰਜਿੰਗ ਹੁੰਦਾ ਹੈ। ਨੌਕਰੀ ਦਾਤੇ ਲਾਇਸੈਂਸ ਦੀ ਮੰਗ ਕਰਦੇ ਨੇ, ਪਰ ਲਾਇਸੈਂਸ ਦੇਣ ਵਾਲੀਆਂ ਸੰਸਥਾਵਾਂ ਕੈਨੇਡੀਅਨ ਤਜਰਬੇ ਦੀ ਸ਼ਰਤ ਰੱਖਦੀਆਂ ਨੇ। ਅਜਿਹੇ 'ਚ ਨਵੇਂ ਆਏ ਹੋਏ ਇਮੀਗ੍ਰੈਂਟਸ ਲਈ ਆਪਣੇ ਕਿੱਤੇ 'ਚ ਨੌਕਰੀ ਕਰਨਾ ਸੌਖਾ ਹੋ ਜਾਂਦਾ ਹੈ। ਵਧੇਰੇ ਜਾਣਕਾਰੀ ਲਈ ਇੰਟਰਨੈਸ਼ਨਲ ਕ੍ਰੈਡੈਂਸ਼ੀਅਲਸ ਰਿਕਗਨੀਸ਼ਨ ਦੇ ਦਫ਼ਤਰ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਤੇ ਉਧਰ ਕਈ ਕੈਨੇਡੀਅਨ ਹਵਾਈ ਅੱਡਿਆਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਅਤੇ ਧਮਕੀ ਤੋਂ ਬਾਅਦ ਆਵਾਜਾਈ ਨੂੰ ਆਮ ਵਾਂਗੂ ਕਰ ਦਿੱਤਾ ਗਿਆ। ਨੈਫ ਕੈਨੇਡਾ ਨੇ ਕਿਹਾ ਹੈ ਕਿ ਉਹ ਖਤਰੇ ਦੀ ਖਾਸ ਪ੍ਰਕਿਰਤੀ ਦਾ ਖੁਲਾਸਾ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਫੋਨ ਕਾਲ ਕਰਕੇ ਧਮਕੀਆਂ ਮਿਲੀਆਂ ਸੀ ਕਿ ਕੈਨੇਡਾ ਦੇ ਵੱਖ-ਵੱਖ ਹਵਾਈ ਅੱਡਿਆਂ ਉੱਤੇ ਬੰਬ ਰੱਖਿਆ ਗਿਆ। ਪਰ ਬਾਅਦ ਦੇ ਵਿੱਚ ਪੁਲਿਸ ਨੇ ਜਦੋਂ ਸ਼ਨਾਖਤ ਕੀਤੀ ਜਾਂ ਫਿਰ ਜਾ ਕੇ ਜਾਂਚ ਪੜਤਾਲ ਕੀਤੀ ਤਾਂ ਉਹਨਾਂ ਥਾਵਾਂ ਤੋਂ ਕੁਝ ਵੀ ਹਾਸਲ ਨਹੀਂ ਹੋਇਆ। 에ਅਰ ਟ੍ਰੈਫਿਕ ਕੰਟਰੋਲ ਮੈਨੇਜਰ ਨੈਫ ਕੈਨੇਡਾ ਦੇ ਅਨੁਸਾਰ ਵੀਰਵਾਰ ਸਵੇਰੇ ਕਈ ਕੈਨੇਡੀਅਨ ਹਵਾਈ ਅੱਡਿਆਂ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਸੰਚਾਲਨ ਆਮ ਵਾਂਗ ਹੋ ਗਿਆ ਹੈ। ਉਡਾਨਾਂ ਬੰਦ ਹੋ ਗਈਆਂ ਸੀ ਤੇ ਵਿਆਪਕ ਦੇਰੀ ਹੋਣ ਦੀ ਉਮੀਦ ਸੀ। ਸਵੇਰੇ 11 ਵਜੇ ਤੇ ਐਕਸ ਦੇ ਉੱਤੇ ਪੋਸਟ ਕੀਤੇ ਗਏ ਇੱਕ ਬਿਆਨ 'ਚ ਨੈਫ ਕੈਨੇਡਾ ਨੇ ਆਪਣੇ ਕਰਮਚਾਰੀਆਂ ਤੇ ਕਾਨੂੰਨ ਲਾਗੂ ਕਰਨ ਵਾਲਿਆਂ ਦੀ ਤੇਜ਼ ਪ੍ਰਤੀਕਿਰਿਆ ਲਈ ਪ੍ਰਸ਼ੰਸਾ ਕੀਤੀ ਤੇ ਕਿਹਾ ਕਿ ਹਵਾਈ ਅੱਡੇ ਤੇ ਦੇਰੀ ਹਜੇ ਵੀ ਹੋ ਸਕਦੀ ਹੈ। ਨੈਫ ਕੈਨੇਡਾ ਨੇ ਲਿਖਿਆ ਹੈ ਕਿ ਸੁਰੱਖਿਆ ਪ੍ਰੋਟੋਕਾਲ ਦੇ ਹਿੱਤ ਵਿੱਚ ਅਸੀਂ ਧਮਕੀ ਦੀ ਖਾਸ ਪ੍ਰਕਿਰਤੀ ਦਾ ਖੁਲਾਸਾ ਨਹੀਂ ਕਰ ਸਕਦੇ। ਹਾਲਾਂਕਿ ਜਾਂਚ ਦੇ ਅੱਗੇ ਵਧਣ ਦੇ ਨਾਲ-ਨਾਲ ਅਸੀਂ ਅਧਿਕਾਰੀਆਂ ਨਾਲ ਮਿਲ ਕੇ ਕੰਮ ਕਰਨਾ ਜਾਰੀ ਰੱਖਾਂਗੇ। ਕੁਝ ਘੰਟੇ ਪਹਿਲਾਂ ਨੈਫ ਕੈਨੇਡਾ ਨੇ ਪੋਸਟ ਕੀਤਾ ਸੀ ਕਿ ਉਹਨਾਂ ਨੂੰ ਆਟਵਾ, ਮੌਂਟਰੀਅਲ, ਐਡਮਿੰਟਨ, ਵਿਨੀਪੈਗ, ਕੈਲਗਰੀ ਤੇ ਵੈਨਕੂਵਰ 'ਚ ਸਹੂਲਤਾਂ ਨੂੰ ਪ੍ਰਭਾਵਿਤ ਕਰਨ ਵਾਲੇ ਬੰਬ ਖਤਰਿਆਂ ਤੋਂ ਜਾਣੂ ਕਰਵਾਇਆ ਗਿਆ ਸੀ। ਉਹਨਾਂ ਨੇ 8:30 ਵਜੇ ਦੇ ਆਸ-ਪਾਸ ਸਵੇਰੇ ਇਹ ਜਾਣਕਾਰੀ ਦਿੱਤੀ ਕਿ ਪ੍ਰਭਾਵਿਤ ਥਾਵਾਂ ਤੇ ਕਰਮਚਾਰੀ ਸੁਰੱਖਿਅਤ ਨੇ ਤੇ ਪ੍ਰਭਾਵਿਤ ਹਵਾਈ ਅੱਡਿਆਂ ਤੇ ਇੱਕ ਅਸਥਾਈ ਜ਼ਮੀਨੀ ਰੋਕ ਲਾਗੂ ਕੀਤੀ ਗਈ ਹੈ। RCMP ਨੇ ਮੀਡੀਆ ਨੂੰ ਇੱਕ ਲਿਖਤੀ ਬਿਆਨ 'ਚ ਦੱਸਿਆ ਹੈ ਕਿ ਵਿਨੀਪੈਗ ਰਿਚਰਡਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ RCMP ਨੂੰ ਸਵੇਰੇ 6:05 ਤੇ ਬੰਬ ਦੀ ਧਮਕੀ ਮਿਲੀ। ਫੋਨ ਕਾਲ ਦੇ ਵਿੱਚ ਕਿਹਾ ਗਿਆ ਸੀ ਕਿ ਕੰਟਰੋਲ ਟਾਵਰ 'ਚ ਬੰਬ ਹੈ। RCMP ਦੇ ਬੁਲਾਰੇ ਨੇ ਕਿਹਾ ਹੈ ਕਿ ਅਧਿਕਾਰੀਆਂ ਨੇ ਟਾਵਰ ਦੀ ਭੌਤਿਕ ਤਲਾਸ਼ੀ ਲਈ ਤੇ ਕੋਈ ਵੀ ਸ਼ੱਕੀ ਵਸਤੂ ਨਹੀਂ ਮਿਲੀ। ਵੈਨਕੂਵਰ 'ਚ RCMP ਨੇ ਮੀਡੀਆ ਨੂੰ ਦੱਸਿਆ ਕਿ ਧਮਕੀ ਇੱਕ ਝੂਠੀ ਰਿਪੋਰਟ ਸੀ। ਰਿਚਮੰਡ RCMP ਨੂੰ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨੈਫ ਕੈਨੇਡਾ 에ਅਰ ਟ੍ਰੈਫਿਕ ਕੰਟਰੋਲ ਟਾਵਰ ਤੇ ਲਗਭਗ 2 ਵਜੇ ਖਤਰੇ ਦੀ ਰਿਪੋਰਟ ਮਿਲੀ। ਬੁਲਾਰੇ ਕਾਰਪੋਰੇਟਰ ਮੈਲਿਸਾ ਲੂਈ ਨੇ ਇੱਕ ਲਿਖਤੀ ਬਿਆਨ ਦੇ ਵਿੱਚ ਕਿਹਾ ਕਿ ਟਾਵਰ ਨੂੰ ਖਾਲੀ ਕਰਵਾ ਲਿਆ ਗਿਆ ਸੀ ਤੇ ਕੋਈ ਖਤਰਾ ਨਹੀਂ ਸੀ। RCMP ਤੇ YVR ਇਸ ਕਿਸਮ ਦੀਆਂ ਧਮਕੀਆਂ ਨੂੰ ਬਹੁਤਾ ਗੰਭੀਰਤਾ ਨਾਲ ਲੈਂਦੇ ਨੇ। ਸ਼ੁਰੂਆਤੀ ਜਾਂਚ ਤੋਂ ਬਾਅਦ ਜਾਂਚਕਰਤਾਵਾਂ ਨੇ ਇਹ ਨਿਰਧਾਰਿਤ ਕੀਤਾ ਹੈ ਕਿ ਇਹ ਇੱਕ ਝੂਠੀ ਰਿਪੋਰਟ ਹੈ ਤੇ ਜਨਤਕ ਸੁਰੱਖਿਆ ਲਈ ਕੋਈ ਭਰੋਸੇਯੋਗ ਖਤਰਾ ਨਹੀਂ ਹੈ। ਵੈਨਕੂਵਰ 에ਅਰਪੋਰਟ ਅਥਾਰਟੀ ਨੇ ਕਿਹਾ ਹੈ ਕਿ ਉਡਾਨਾਂ ਆਮ ਵਾਂਗ ਚੱਲ ਰਹੀਆਂ ਨੇ, ਪਰ ਉਹਨਾਂ ਨੂੰ ਇਸ ਘਟਨਾ ਦੀ ਜਾਣਕਾਰੀ ਸੀ। ਆਟਵਾ, ਮੈਕਡੋਨਲਡ, ਕਾਰਟੀਅਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਐਕਸ ਦੇ ਉੱਤੇ ਪੋਸਟ ਪਾ ਕੇ ਕਿਹਾ ਗਿਆ ਹੈ ਕਿ ਉਹ ਇੱਕ ਸੁਰੱਖਿਆ ਘਟਨਾ ਦੀ ਜਾਂਚ ਕਰ ਰਹੇ ਨੇ ਤੇ ਚੇਤਾਵਨੀ ਦਿੱਤੀ ਹੈ ਕਿ ਕਾਰਜਾਂ 'ਚ ਵਿਘਨ ਪੈ ਸਕਦਾ ਹੈ। ਸਵੇਰੇ 10:30 ਵਜੇ ਇਹਨਾਂ ਨੇ ਕਿਹਾ ਹੈ ਕਿ ਇਸ ਦੀ ਸੁਰੱਖਿਆ ਜਾਂਚ ਸੁਰੱਖਿਅਤ ਢੰਗ ਨਾਲ ਸਮਾਪਤ ਹੋ ਗਈ ਹੈ ਤੇ ਨਿਯਮਿਤ ਕਾਰਜ ਮੁੜ ਸ਼ੁਰੂ ਹੋ ਰਹੇ ਨੇ। ਆਟਵਾ ਪੁਲਿਸ ਸਰਵਿਸ ਦਾ ਕਹਿਣਾ ਹੈ ਕਿ ਉਹ ਆਟਵਾ ਹਵਾਈ ਅੱਡੇ ਤੇ ਇੱਕ ਸੁਰੱਖਿਆ ਘਟਨਾ ਦੀ ਜਾਂਚ ਕਰ ਰਹੇ ਨੇ। ਮੀਡੀਆ ਨੂੰ ਮਿਲੇ ਬਿਆਨ ਦੇ ਵਿੱਚ ਐਡਮਿੰਟਨ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਸੁਰੱਖਿਆ ਘਟਨਾ ਕਾਰਨ ਮੁੱਠੀ ਭਰ ਦੇਰੀ ਹੋਈ ਸੀ। ਯਾਤਰੀਆਂ, ਟੀਮ ਦੇ ਮੈਂਬਰਾਂ ਤੇ ਭਾਈਵਾਲਾਂ ਦੀ ਸੁਰੱਖਿਆ ਸਾਡੀ ਸਭ ਤੋਂ ਵੱਡੀ ਤਰਜੀਹ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੁਸ਼ਟੀ ਕਰ ਸਕਦੇ ਹਾਂ ਕਿ ਅੱਜ ਸਵੇਰੇ ਇੱਕ ਸੁਰੱਖਿਆ ਘਟਨਾ ਦਾ ਕਾਰਜਾਂ ਤੇ ਬਹੁਤ ਘੱਟ ਪ੍ਰਭਾਵ ਪਿਆ ਹੈ। ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਕਿਹਾ ਹੈ ਕਿ ਅੱਜ ਸਵੇਰੇ ਇੱਕ ਸੁਰੱਖਿਆ ਘਟਨਾ ਦਾ ਨਿਯਮਿਤ ਕਾਰਜਾਂ ਤੇ ਬਹੁਤ ਘੱਟ ਪ੍ਰਭਾਵ ਪਿਆ ਹੈ। ਮੌਂਟਰੀਅਲ ਦੇ ਹਵਾਈ ਅੱਡੇ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉੱਥੇ ਸਵੇਰੇ 7:30 ਵਜੇ ਤੋਂ ਉਡਾਨਾਂ ਮੁੜ ਸ਼ੁਰੂ ਹੋ ਗਈਆਂ ਸਨ। 에ਅਰ ਕੈਨੇਡਾ ਦੇ ਬੁਲਾਰੇ ਨੇ ਕਿਹਾ ਹੈ ਕਿ ਸਾਡੇ ਕਾਰਜਾਂ ਤੇ ਬਹੁਤ ਘੱਟ ਪ੍ਰਭਾਵ ਪਿਆ ਹੈ ਤੇ ਲੋਕਾਂ ਨੂੰ ਆਪਣੀਆਂ ਉਡਾਨਾਂ ਦੀ ਸਥਿਤੀ ਦੀ ਜਾਂਚ ਕਰਨ ਦੀ ਸਲਾਹ ਦਿੱਤੀ ਹੈ।
ਤੇ ਉਧਰ ਓਨਟਾਰੀਓ ਜੂਨੀਅਰ ਮਾਈਨਿੰਗ ਕੰਪਨੀਆਂ ਨੂੰ ਸਮਰਥਨ ਦੇਣ ਲਈ $10 ਮਿਲੀਅਨ ਦਾ ਨਿਵੇਸ਼ ਕਰ ਰਿਹਾ ਹੈ। ਓਨਟਾਰੀਓ ਦੇ ਊਰਜਾ ਤੇ ਖਾਨਾ ਦੇ ਮੰਤਰੀ ਸਟੀਵਨ ਲੈਚੇ ਨੇ ਓਨਟਾਰੀਓ ਜੂਨੀਅਰ ਐਕਸਪਲੋਰੇਸ਼ਨ ਪ੍ਰੋਗਰਾਮ ਨੂੰ ਸ਼ੁਰੂ ਕਰਨ ਲਈ $10 ਮਿਲੀਅਨ ਦੇ ਨਿਵੇਸ਼ ਦਾ ਐਲਾਨ ਕਰਨ ਵਾਸਤੇ ਥੰਡਰ ਬੇ ਦੇ ਵਿੱਚ ਨਿਊਜ਼ ਕਾਨਫਰੰਸ ਕੀਤੀ। ਇਹ ਪ੍ਰੋਗਰਾਮ ਸ਼ੁਰੂਆਤੀ ਵਿਕਾਸ ਲਾਗਤਾਂ ਨੂੰ ਕਵਰ ਕਰਕੇ ਛੋਟੀਆਂ ਸ਼ੁਰੂਆਤੀ ਪੜਾਅ ਦੀਆਂ ਮਾਈਨਿੰਗ ਕੰਪਨੀਆਂ ਤੇ ਲਾਇਸੈਂਸਸ਼ੁਦਾ ਪ੍ਰੋਸਪੈਕਟਰਾਂ ਦਾ ਸਮਰਥਨ ਕਰੇਗਾ। And we know that this province is blessed with minerals. The world needs these minerals, more nickel and cobalt and lithium, graphite, materials that power everything from electric vehicles to smartphones to clean tech. But what isn't always seen from a distance is there's no mining without exploration. And there is no exploration without the grit and vision and risk-taking of junior mining companies and prospectors across the north. They find the mineral deposits, they spark the investment, they build the foundation for jobs and development and long-term prosperity in Canada. And they're doing it in some of the most remote and rugged parts of our province. And so that's why in 2021, our government launched the Ontario Junior Exploration Program to back these early efforts and help get shovels in the ground. Because early exploration can be high risk, capital intensive, and often it's overlooked. But not by us. We really see exploration, and this new program is really designed to change that, to break down those barriers and unlock opportunity and to accelerate discovery. And it's delivering real results. So far, this fund has actually unlocked an additional $99 million in private investment. That's a 2-to-1 return on that contribution from the taxpayer. When it comes to critical minerals, the impact is even clearer. $66 million alone of investments have flown into these projects. And I think that's a case study, builds investor confidence right here in Ontario. It's proof that when we target the right areas, when we back the right people, that big things can happen. The Ontario Junior Exploration Program is doing exactly what it was designed to do. Spark private sector growth, strengthen our mining sector, and make Ontario a global leader in critical minerals. And that's why today I'm proud to be back in Thunder Bay to announce that we are unveiling the next intake of the Ontario Junior Exploration Program. It is now open. An additional $10 million this year alone through our most recent budget is going to bring the total commitment for this program to $45 million. But this time we're going a bit further. We're launching a new dedicated prospector stream that will allow eligible applicants to now apply up to $50,000 per project to help cover their early stage exploration, regardless of if they're chasing critical minerals or traditional deposits. These are the boots on the ground, often the first ones in the bush, working alone with pickaxe, GPS, and a whole lot of heart. But we see the work they do, we value their work, and we're here to help. The second new investment we want to announce today is an expansion of our Indigenous participation. And that's why today we're very proud to announce we're increasing the available funding allotment for projects that create Indigenous jobs and partnership from $10,000 up to now $15,000 on top of the regular funding amounts I've already announced. That means up to $215,000 for companies. ਤੇ ਉਧਰ ਬ੍ਰਿਟਿਸ਼ ਕੋਲੰਬੀਆ ਨੇ IVF ਨੂੰ ਫੰਡ ਦੇਣ ਲਈ ਪ੍ਰੋਗਰਾਮ ਸ਼ੁਰੂ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਿਹਤ ਮੰਤਰੀ ਜੋਸੀ ਆਸਬੋਰਨ ਵੈਨਕੂਵਰ ਦੇ ਵਿੱਚ ਸੂਬੇ ਦੇ ਜਨਤਕ ਤੌਰ ਤੇ ਫੰਡ ਪ੍ਰਾਪਤ ਇਨ ਵਿਟਰੋ ਫਰਟੀਲਾਈਜੇਸ਼ਨ ਪ੍ਰੋਗਰਾਮ ਬਾਰੇ ਐਲਾਨ ਵਾਸਤੇ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਿਲ ਹੋਏ। ਅਸਲ ਦੇ ਵਿੱਚ ਅਪ੍ਰੈਲ ਦੇ ਵਿੱਚ ਸ਼ੁਰੂ ਹੋਣ ਵਾਲਾ ਇਹ ਪ੍ਰੋਗਰਾਮ ਇਨ ਵਿਟਰੋ ਫਰਟੀਲਾਈਜੇਸ਼ਨ ਇਲਾਜ ਜਾਂ ਦਵਾਈ ਦੀ ਮੰਗ ਕਰਨ ਵਾਲੇ ਲੋਕਾਂ ਨੂੰ ਇੱਕ ਚੱਕਰ ਮੁਫਤ ਦੇ ਵਿੱਚ ਪ੍ਰਾਪਤ ਕਰਨ ਦੀ ਆਗਿਆ ਦੇਵੇਗਾ। For many individuals and couples, the path to parenthood isn't always easy. Infertility and other barriers can be truly devastating for hopeful parents. It's emotional, it's overwhelming, and it can take a real toll on your well-being. And on top of that, the cost of treatments like in vitro fertilization is simply out of reach for many. That's just not right. Because having a child shouldn't depend on how much money you make. And that's why I'm so pleased to be here today to announce the launch of BC's first ever publicly funded IVF program. Our IVF program will help reduce the financial burden this costly process can have on families, support more people in our province on the path to parenthood, and ultimately change lives. Starting today, eligible BC residents will have access to one-time funding of up to $19,000 towards the costs of a single standard IVF cycle. This includes the costs for treatment and medication,
And we're working with Olive Fertility, the Pacific Center for Reproductive Medicine, and Grace Fertility for the delivery of this publicly funded IVF program. Funding will be based on household income to ensure that more individuals and families can benefit from the program with greater support for those who need it most. It's estimated the program will fund between 1,100 and 4,500 IVF cycles with the funding that's available this fiscal year. But this program is about more than providing financial support. It's about giving people in our province more options, so no one has to choose between money and their dream of starting a family. The launch of our IVF program is an important step towards a more equitable public healthcare system that ensures people in our province can access the care that they need regardless of their ability to pay. It's about making sure that people have the chance of realizing their dream of becoming a parent. Our government is continuing to take action to strengthen access to healthcare services across British Columbia. We're continuing to build a healthcare system that puts reproductive autonomy and gender equity at the center. We became the first province back in 2023 to provide free prescription birth control to all BC residents. And since then, 350,000 people have accessed free birth control. This saves women, non-binary, and transgender people money and allows them to make choices that are right for them. We've also expanded the pharmacist's scope of practice so BC residents can walk into a pharmacy and get birth control quicker and easier than ever before. These are the kinds of initiatives that improve the quality of life for people throughout their lifetimes. Our announcement today really reflects our core values, which are grounded in individual autonomy, equitable care, and reproductive rights. We're committed to building a future where people can access the care they need, no matter how much money they make, and have the support that they need to start and grow their families on their own terms. Parenthood is a beautiful and transformative journey, and BC's first ever publicly funded IVF program will ensure that more people can access this life-changing treatment and bring hope to thousands of British Columbians on their path to parenthood. ਤੇ ਉਧਰ ਸੰਘੀ ਸਰਕਾਰ ਅਲਬਰਟਾ ਅਤੇ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਸਾਫ਼ ਊਰਜਾ ਪ੍ਰੋਜੈਕਟਾਂ 'ਚ $13.3 ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ। ਯੈਲੋ ਨਾਈਫ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਵਾਤਾਵਰਣ ਮੰਤਰੀ ਜੂਲੀ ਡੈਬਰੋਸਨ ਨੇ ਅਲਬਰਟਾ ਅਤੇ ਨਾਰਥ ਵੈਸਟ ਟੈਰੀਟੋਰੀਜ਼ ਦੇ ਵਿੱਚ 5 ਸਾਫ਼ ਊਰਜਾ ਪ੍ਰੋਜੈਕਟਾਂ ਲਈ ਲੋ ਕਾਰਬਨ ਇਕਨੋਮੀ ਫੰਡ ਦੇ ਤਹਿਤ $13.3 ਮਿਲੀਅਨ ਦੇ ਨਿਵੇਸ਼ ਦਾ ਐਲਾਨ ਕੀਤਾ ਹੈ। It's incredibly fitting that we are here at Dunende Manor, a place that symbolizes what today's announcement is really all about. It's about Indigenous leadership, environmental responsibility, and economic resilience. We know that climate change is already being felt in every corner of Canada, but here in the north, as you just heard, it's happening faster and more intensely than almost anywhere in the country. From the thawing of permafrost to increasing wildfires. These aren't distant challenges, these are urgent realities, and they're being felt by communities right here and right now. The realities that families in Yellowknife know all too well. And these realities have to be met with pragmatic solutions. Those are solutions that are going to prioritize both climate and economic action. Solutions that help communities to rapidly adapt to a changing environment and position Canada as a global leader and climate leader. Today, I'm proud to announce over $13.3 million from the Low Carbon Economy Fund to support 5 innovative projects across Alberta and here in the Northwest Territories that demonstrate the exact solutions that Canadians need. The first 2 projects highlight how we are investing in Indigenous-owned and Indigenous-led renewable energy, energy efficiency, and low-carbon heating projects across Canada. Here at Dunende Manor, we're investing in energy-efficient retrofits that will improve energy efficiency and low-carbon heating, lowering the manor's carbon footprint and saving money. And just to say, we were talking just before we came out here about exactly how that's going to work, about the increased insulation for this building, the building envelope, putting on solar panels. That's going to be really helpful for reducing emissions, but it's also going to lower costs and make life more affordable in this building. In the Inuvialuit settlement region of the Northwest Territories, we're supporting the Inuvialuit
Regional Corporation, who will supply ground-mounted solar installation kits to locally owned cabins. And just as I mentioned, these are the practical, community-driven, Indigenous-led solutions that increase energy independence, climate resilience, and lower utility bills. The other 3 projects that will receive funding from the challenge stream of the Low Carbon Economy Fund are going to be also announced today. That's a stream that supports a variety of organizations across Canada in adopting proven low-carbon technologies to reduce their carbon footprints and save money. This includes Share International and Cavendish Farms, who will increase efficiency and install heat recovery systems to reduce reliance on natural gas. And Taurus Canada Renewable Natural Gas, which will build a small-scale project that captures and stores carbon from natural sources like plants and animals and turns it into clean energy. By driving innovation and supporting climate-smart solutions, we're not only protecting our environment, but we are also building a strong competitive economy that can thrive in a low-carbon future. Through local investments like these, the Government of Canada is empowering communities, Indigenous leaders, and organizations to lead the way to securing long-term economic and environmental success in their hometowns. ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।